ਬਾਬਾ ਨਾਨਕ ਜੀ ਨੇ ਲੰਗਰ ਸ਼ੁਰੂ ਕੀਤਾ ਸੀਗਾ ਕਿ ਕੋਈ ਵੀ ਲੋੜਵੰਦ ਭੁੱਖਾ ਨਾ ਰਹੇ। ਦੇਖੋ, ਇਨਸਾਨ ਤੇ ਬੋਲ ਕੇ ਆਪਣੀ ਹਰ ਲੋੜ, ਹਰ ਮੰਗ ਦੱਸ ਸਕਦਾ ਆ, ਹੈ ਨਾ, ਕਿ ਮੈਨੂੰ ਕਿਸ ਚੀਜ਼ ਦੀ ਲੋੜ ਆ। ਪਰ ਇਹ ਬੇਜ਼ੁਬਾਨ ਕਿਸੇ ਨੂੰ ਕੁਛ ਨਹੀਂ ਦੱਸ ਸਕਦੇ ਕਿ ਅਸੀਂ ਭੁੱਖੇ ਹਾਂ ਜਾਂ ਸਾਨੂੰ ਦਵਾਈ ਦੀ ਲੋੜ ਆ, ਹੈ ਨਾ। ਮੈਂ ਜਦੋਂ ਵੀ ਗੁਰੂ ਘਰ ਜਾਂਦੀ ਹੁੰਦੀ ਹਾਂ ਨਾ, ਤਾਂ ਮੈਂ ਨਾ ਫਾਲਤੂ ਪ੍ਰਸ਼ਾਦੇ ਜ਼ਰੂਰ ਲੈ ਲੈਂਦੀ ਹੁੰਦੀ ਹਾਂ ਲੰਗਰ 'ਤੇ, ਤਾਂ ਜੋ ਕੋਈ ਰਸਤੇ 'ਚ ਮੈਨੂੰ ਬੇਜ਼ੁਬਾਨ ਮਿਲ ਜੇ ਅਤੇ ਮੈਂ ਉਹਨੂੰ ਪਾ ਸਕਾਂ। ਅਤੇ ਜਦੋਂ ਇਹ ਬੇਜ਼ੁਬਾਨ ਉਹ ਲੰਗਰ ਦੇ ਪ੍ਰਸ਼ਾਦਿਆਂ ਨਾਲ ਆਪਣਾ ਢਿੱਡ ਭਰਦੇ ਨੇ ਨਾ, ਤਾਂ ਮੇਰੀ ਸੱਚੀ ਜੋ ਦਿਲ ਨੂੰ ਸਕੂਨ ਮਿਲਦਾ ਆ ਨਾ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਇੰਝ ਲੱਗਦਾ ਹੁੰਦਾ ਕਿ ਮੇਰੀ ਸੇਵਾ ਸਫਲ ਹੋ ਗਈ ਹੈ। ਹਰ ਭੁੱਖੇ ਜੀਵ ਦਾ ਢਿੱਡ ਭਰਨਾ ਸਾਨੂੰ ਸਾਡੀ ਬਾਣੀ ਸਿਖਾਉਂਦੀ ਹੈ।